ਧਿਆਨ ਦੇ ਨਾਲ ਹਾਲੇਲੂਇਆ। ਇਹ ਜਦੋਂ ਦੋ ਹਫ਼ਤੇ ਪਹਿਲਾਂ ਭੈਣ ਆਈ ਸੀ ਇਸ ਦੇ 4 ਗ੍ਰਾਮ ਖੂਨ ਸੀ ਤੇ ਇਹਦਾ ਜਿਹੜਾ ਕੇਸ ਸੀਗਾ ਹੋਣਾ ਪ੍ਰੇਸ਼ਨ ਦੱਸਿਆ ਸੀ ਡਾਕਟਰਾਂ ਨੇ। ਮੈਂ ਜਦੋਂ ਪਿਛਲੇ ਐਤਵਾਰ ਆਏ ਸੀ ਨਾ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਅੱਜ ਕੇਸ ਹੋ ਜਾਏਗਾ ਤੇ ਨਾਲੇ ਨਾਰਮਲ ਹੋਵੇਗਾ ਤੇ ਇਹ ਬੇਟੀ ਭੈਣ ਕਹਿੰਦੀ ਸੀ 4 ਗ੍ਰਾਮ ਖੂਨ ਆ ਮੇਰਾ। ਮੈਂ ਆਖਿਆ ਨਹੀਂ, ਪ੍ਰਭੂ ਨੇ ਤੇਰਾ ਖੂਨ ਵਧਾ ਦਿੱਤਾ ਤੇ ਅੱਜ ਕੀ ਹੋ ਜਾਏਗਾ ਤੇਰਾ ਕੇਸ ਹੋ ਉਦਰੀ ਹੋ ਗਿਆ ਸੀ। ਹੈ ਕੋਈ ਪ੍ਰੋਬਲਮ ਆਈ? ਨਾਰਮਲ ਕੇਸ ਹੋਇਆ ਤਾਂ ਨੀ ਮਹਾਰਾਜ ਤੇ ਪ੍ਰਭੂ ਨੂੰ ਮੈਂ ਕਿਹਾ ਸੀਗਾ ਤੈਨੂੰ ਬੇਟਾ ਰੱਬ ਦੇਵੇਗਾ ਤੇ ਬੇਟਾ ਹੀ ਹੋਇਆ ਕਿ ਕੁੜੀ ਆਏ? ਹੈ ਕੀ ਆ, ਕਾਕੀ ਆ ਕਿ ਕਾਕਾ ਆ? ਕਾਕਾ ਹੀ ਰੱਬ ਦਿੰਦਾ ਜਦੋਂ ਪ੍ਰਭੂ ਦਾ ਦਾਸ ਕਾਕਾ ਕਵੇ ਤੇ ਕਾਕਾ ਮਿਲਦਾ ਤੇ ਪਟਾਕਾ ਕਵੇ ਤੇ ਪਟਾਕਾ ਪੈ। ਜੇ ਕਾਕੀ ਹੁੰਦੀ ਤੇ ਫਿਰ ਕਾਕੀ ਆਵੇ ਤਦ ਵੀ ਪ੍ਰਭੂ ਦਾ ਧੰਨਵਾਦ ਹੈ ਤੇ ਕਾਕਾ ਆਵੇ ਆਹੋ ਦੁਆ ਕਰੀਏ ਧੰਨਵਾਦ। ਹਾਲੇਲੂਇਆ ਰਬੋ ਸਪੀਕਿੰਗ ਫਾਰ ਦ ਕਜੋ ਹੈਰੀ ਪ੍ਰੇਟ ਵਾਸ ਫਾਰ ਦ ਕਜੋ ਲੋਰਡ ਪ੍ਰਜੈ ਪ੍ਰਜਵੇ ਰਿਕਮ ਅੰਡਰਸਟੈਂਡੇ ਪ੍ਰਸ਼ਵੰਡੀ ਪ੍ਰਜੋ ਕ੍ਰੋਨੋ ਬੱਠਲ ਬੱਠਰੇ ਬਾਥਰੋਠੇ ਰਿਬਾਡਾ ਬਾ ਬਾਥਵਿੰ ਕੰਡੇ ਦਾ ਫਰੰਡ ਬੋ ਬੜਾ ਪਾਸ਼ੀ ਨਿੰਦ ਪ੍ਰੋਟ ਮੱਕਾਰ ਦੀ ਤਾਂ ਦੀ ਪ੍ਰਮਾਣ ਪ੍ਰਵਾਤਰੇ ਯਿਸੂ ਦੇ ਨਾਮ ਤੇ ਮੰਗਦੇ ਹਾਂ ਆਮੀਨ। ਓਏ ਕਾਕੋ ਇਹਦਾ ਨਾਮ ਰੱਖ ਲੱਗਿਆ ਇਸ ਦੇ ਨਾਮ ਲਈ ਪ੍ਰਾਰਥਨਾ ਕਰਾਂਗੇ ਪ੍ਰਭੂ ਅੱਛਾ ਜਿਹਾ ਨਾਮ ਦੇ ਦੇਵੇ। ਆਮੀਨ ਆਮੀਨ। ਇਸ ਦਾ ਨਾਮ ਰੱਖਿਆ ਹੈ ਜੋਬਨ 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 ਆ ਜਾਏਗਾ ਨਾਮ ਇਸ ਦਾ ਨਾਮ ਜੋ ਹੈ ਜੋਬਨ ਜੋਬਨ। ਆਓ ਪ੍ਰਭੂ ਦਾ ਧੰਨਵਾਦ ਕਰੋ।